सोमवार की तरह अज वीर हरजीत सिंह जी साढ़े नाल गुरमत फिलासफी का एक नवा विषय शुरू कर जा रहे हैं। जो विषय की उन्होंने चोन की है वो है पांच विकार। तो पंजो ही विकार जिहड़े आम गुरबाणी भी इन्हों का रेफरेंस बार बार मिलता है, साड़ी आम बोलचाल भी असं इन्हों की वरतों करते हाँ गल करते हाँ। तो ये काम क्रोध लोभ मोह हंकार इंडिविजुअली एक एक विकार के बारे डिटेल साढ़े नाल विचार सांझे करनगे। सो उन्होंने बेनती है आज दी विचार आरंभ करन जी। वाहिगुरु जी का खालसा वाहिगुरु जी की फतेह। वाहिगुरु साहिब जीओ। एक ओंकार सतनाम करता पुरख निर्भौ निर्वैर अकाल मूरत अजूनी सर्वं गुर प्रसाद। वाहिगुरु जी का खालसा वाहिगुरु जी की फतेह। सन्मानयोग गुरु सवारियो, अज की गुरमत क्लास विच आप सारयां नूं जी आया। अज साडे विचारां दा विशा है पंज विकार। इन्हां नूं असीं वारों वारी विचार करांगे। पहला जनरल जी जानकारी आप रखिए, ये विकार है की चीज। मनुखी शरीर जिथे पंजा तत्तां दा बनिया होया उस इस विच मन बुद्धि चित हंकार ये चीजा भी हैं। उत्थे नाल ही इहदे विच पंज विशयां की प्रधानता भी मनी गई है। इन्हां नूं काम क्रोध लोभ मोह हंकार कहा जाता है, जिहड़े पंज विशे हैं। ये पंज जज्बे हैं जिन्हां ते मनुख काबू ना रख सके तां इह विकार बन जांदे हन। इह गल समझणी बड़ी जरूरी है। असल च पंज जज्बे हैं, सुभाविक है हर शरीर विच होणगे, पर जदों इह काबू तों बाहर हो जाण जां बेकाबू हो जाण जां जिन्हां ते मनुख काबू ना रख सके तां फिर इन्हां नूं विकार कहा जांदा है, विकार बन जांदे हन। इह पंज विशे विकार हैं। इन्हां नाल मनुखा जीवन च फिर कई तरह दीआं कमजोरियां आ जांदीआं। इन्हां नूं समाज नूं वधिया रखण लई, अपने जीवन नूं वधिया रखण लई, परिवार नूं वधिया रखण लई, अपने समाज दे आस पास वधिया वातावरण बनाउण लई जरूरी है कि इन्हां उत्ते काबू रख्या जाए। चंगा समाज उदों हुंदा है जदों ये विशे विकारां दे उत्ते कंट्रोल का जिहड़ा बन जाए। पशु दा ते मनुख दा फर्क है कि पशु अपनियां कामनावां दे उत्ते काबू नहीं रख सकता, पर मनुख नूं मालक ने विवेक बुद्धि दित्ती है, जो उस विवेक बुद्धि की वरतों करके अपने स्वै काबू अपने आप नूं कर सकता है, अपने आप ते काबू रख सकता है। हिंदुस्तान दे इस भारत वर्ष दे जिहड़े आत्म ज्ञानी हुए हन उन्होंने इन्हां नूं काम क्रोध लोभ मोह नूं विशे इस करके कहा कि ये बहुत तेज हैं, जज्बे बहुत तेज हो जाते हैं और वह मानते हैं कि ये जहर वांगू इंसान के अंदर अपना असर छड़दे हैं। जहर वांगू जिवें आम जहर खाण नाल असर हुंदा है, पर काम क्रोध मोह हंकार दे चितवन नाल ही मन उत्ते इन्हां दा असर आना शुरू हो जाता है। अरे चित विच ही होए इन्हां दा फुलना ही फुरे तां इन्हां दा असर शुरू हो जाता है। आम जहर असी खाओ तो फिर असर किया जाता हुंदा, पर एडी तेज ये जहर है इन्हां विशयां दी कि जे मन च फुरना भी आ जाए काम दा तो मनुख कामी बन जाता है, लोभ दा तो मनुख लोभी बनता, दूजिया का धन लुटता है,
मोह आ जाए तो फिर सारिया हद बंदा पार कर जाता। होमे तो यह प्रमुख रोग ही है, मनुख दे होमे मनुख रोग प्रमुख रोग ही होमे है। खैर ऐसे विषय हैं, इन्हों विषय भी इसे वास्ते किया गया है क्योंकि ये चितवन के नाल ही मन के उत्ते मनुखा शरीर के उत्ते असर करना शुरू कर देंगे। किसी खूबसूरत स्त्री का ख्याल मन च आना ही मन आदमी मन विकार आदमी के मन विकारी बना देता है, वह ख्याल मकारी बना देता है। लोभ दे विचार मन में आ जाए तो मनुख हल्के कुत्ते वर्गा बन जाता है जिहड़ा अपने मालक नूं भी नहीं छड़ता। कुत्ता बड़ा वफादार हुंदा है पर जो हल्का हो जाए फिर वो अपने मालक नूं सब तो पहला बढ़ता है। तो लोभ एक ऐसा जज्बा है जो ये अपने मन ते असर करे फिर मनुख नेड़े जा दूर की रिश्तेदारी नहीं देखता। फिर पिता हथों पुत्र का कतल ते पुत्र हथों पिता का कतल भी अक्सर होंदे देखे हैं। एक ऐसा ये जज्बा है दुश्मन का जो मन च ख्याल आ जाए भी मेरा दुश्मन है फिर क्रोध वांगू मनुख अग वांग क्रोध की अग में मनुख बल उठता है भावे अपने आप नूं साड़दा है पर दुश्मन का ख्याल आउंदा ही अंदर अग के भांबड़ मचने शुरू हो जाते हैं। तो मोह दी अग में पै के अपने आप नूं ये तड़फदा रहता है, हाए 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 हर वेले ये मन च लगी रहती है। साहब श्री गुरु ग्रंथ साहब जी के अंदर इन्हां पंजे विकारां तों बचण लई बड़ा जोर दिता गया है। गुरु नानक देव महाराज सच्चे पातशाह जी गौड़ी चेती दे विच साहिब श्री गुरु ग्रंथ साहिब जी दे पावन 155 ते एक बचन करदे हन, और पंच हम एक जना क्यों राखूं घर बार मना, मारे लूटे नीत नीत किस आगे करी पुकार जना। नित लुटते हैं मारते हैं खुआर करते हैं, जीव एक है लुटन वाले पंज हैं काम क्रोध लोभ मोह अहंकार। ते जीवन की रास पूंजी नूं रोज ही लुटते हैं, डेली रोज लुटते हैं। फिर जो लुटन दे इन्हां दी शिकायत भी कितें नहीं कर सकते, पुकार भी नहीं साड़ी सुनी जाती, साड़ी पुकार भी होर कितें नहीं सुनी जाती। ये नहीं भी सोसाइटी की कोई एक वर्ग नूं लुटते हैं, भावें खत्री है भावें ब्राह्मण है भावें शूद है भावें वैश है, जिहड़ा समाज वंडिया होया सी ये सारे नूं लुट लैंदे हैं। जिन्हां दे हाथ विच छे शास्त्र हैं इन्हां ने उन्हां नूं भी लुट लिया, बड़े सियाने ते चलाक मनुखां नूं भी इन्हां पंजां ने अपने रेब विच लै आना चल च लै आया। ऐसा कोई विरला ही बली है ताकतवर है जिसने इन्हां नूं जितया है, गुरु साहब जी उन्हां नूं बली क्या है ताकतवर क्या है जिहड़ा इहनूं जित लैंदा असल च उही सूरमा है। गुरबाणी ने उन्हूं सूरमा की सूरमा क्या है, जो इस मारे सोई सूरा वो सूरमा है। तो गुरु अर्जन देव महाराज एक बचन करते हुए गल दसदे ने, चार वर्ण चौहां के मर्दन कर दर्शन कर तलीरे, सुंदर सुगण स्वरूप सियाने पंचों ही हुए छलीरे, जिनमिर मारे पंच सूरबीर ऐसो कौन बरीरे, जिनमिर जिन पंच मार विदार गुजारे सो पूरा एक लीरे। पूरा ही वह मनुख है जिन्होंने इन्हों मार लिया। भगत रविदास जी एक गल कहते ने भी आम होर जूना असं देखते हैं जिमें हिरन नू मच्छी नू भोरे नू हाथी नू पतंगे नू, उन्हां दा एक एक विकार है, उन्हां दे अंदर एक एक रस है, एक एक ये विकार है, पर उस एक विकार के बदले ही अपने जीवन का अंत कर बैठते हैं। पर मनुख तेरे अंदर तो पंज विषय हैं, तेरे अंदर तो पंज विकार हैं, तेरे बचाव की आस की रखी जा सकती है, तू किवें बचेगा? जिहड़ा एक वाला ही लुटिया गया तो तू किवें बचेगा? तो भगत रविदास जी इस शब्दावली नूं गुरबाणी राही बयान करते कहते हैं, मृग मीन भृंग पतंग कुंचर एक देव विनाश
ਪੰਜ ਦੋਖ ਅਸਾਧ ਜਾਮੈ ਤਾਂ ਕਿ ਕਿਤ ਕਾਸ। ਉਹਨਾਂ ਦੀ ਆਸ ਕਿੱਥੋਂ ਬਚਦੀ ਹੈ ਜਿਹਨਾਂ ਚ ਪੰਜੇ ਹਨ। ਤੋ ਇਹ ਗੱਲ ਕੇਵਲ ਗੁਰਬਾਣੀ ਵਿੱਚ ਨਹੀਂ, ਭਾਈ ਗੁਰਦਾਸ ਜੀ ਨੇ ਵੀ ਗੱਲ ਲਿਖੀ ਹੈ ਕਿ ਗੱਜ ਮ੍ਰਿਗ ਮੀਨ ਪਤੰਗ ਅਲ ਇਕੱਤਰ ਇੱਕ ਤਰੋਗ ਪਚੰਦੇ, ਮਾਨਸ ਦੇਹੀ ਪੰਜ ਹੋਗ ਪੰਚੇ, ਮਾਨਸ ਦੇਹੀ ਪੰਜ ਰੋਗ ਪੰਚੇ ਦੂਤ ਕਸੂਤ ਕਹਾਂਦੇ। ਬੜੇ ਔਖੇ ਕਰਨ ਵਾਲੇ ਨੇ। ਤੋ ਇਹਨਾਂ ਦਾ ਜਿਹੜਾ ਪੰਜਾਂ ਦੀ ਜਿਹੜੀ ਲੜੀਵਾਰ ਵਿਚਾਰ ਹੈ ਉਹ ਕਰਾਂਗੇ। ਜਸਵੰਤ ਸਿੰਘ ਜੀ ਨੇਕੀ ਨੇ ਇੱਕ ਪੁਸਤਕ ਲਿਖੀ ਹੈ, ਉਹ ਪੁਸਤਕ ਦੇ ਵਿੱਚ ਉਹਨਾਂ ਨੇ ਇਹਨਾਂ ਪੰਜਾਂ ਦਾ ਜ਼ਿਕਰ ਕੀਤਾ। ਉਹ ਸ਼ਬਦਾਵਲੀ ਵੀ ਬੜੀ ਕਮਾਲ ਦੀ ਹੈ। ਕਹਿੰਦੇ ਨੇ ਗੁਰਬਾਣੀ ਵਿੱਚ ਥਾਂ ਥਾਂ ਦੇ ਉੱਤੇ ਇਹਨਾਂ ਪੰਜਾਂ ਦਾ ਜ਼ਿਕਰ ਆਇਆ ਹੈ। ਇਹ ਹਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਹਿੰਦੇ ਜੇ ਗਉ ਨਾਲ ਅਸੀਂ ਚੀਜ਼ਾਂ ਨੂੰ ਵਿਚਾਰੀਏ ਤੇ ਖਿਆਲ ਨਾਲ ਪੜ੍ਹੀਏ ਤਾਂ ਇੱਕ ਗੱਲ ਪਤਾ ਲੱਗੇਗੀ ਕਿ ਇਹਨਾਂ ਪੰਜਾਂ ਨੂੰ ਜਨਮਦਾਤਾ, ਇਹਨਾਂ ਪੰਜਾਂ ਦਾ ਜਨਮਦਾਤਾ ਜਾਂ ਜਨਮ ਦੇਣ ਵਾਲੀ ਹਉਮੈ ਹੈ। ਹਉਮੈ ਵਿੱਚੋਂ ਹੀ ਸਾਰੇ ਇਹ ਵਿਸ਼ੇ ਪੈਦਾ ਹੁੰਦੇ ਹਨ। ਜੇ ਅਸੀਂ ਵੇਖੀਏ ਅਸਲ ਵਿੱਚ ਸਾਡਾ ਅਸਲ ਜਿਹੜਾ ਹੈ ਉਹ ਵਿਕਾਰ ਰਹਿਤ ਹੈ, ਕਿਉਂਕਿ ਅਸੀਂ ਉਸ ਪਰਮਾਤਮਾ ਦੇ ਅੰਸ਼ ਹਾਂ। ਵਿਕਾਰ ਤਾਂ ਇਸ ਦੀ ਮਨੁੱਖ ਦੀ ਆਪਣੀ ਇੱਕ ਬਣਾਈ ਹੋਈ ਸੋਚ ਵਿੱਚੋਂ ਪੈਦਾ ਹੁੰਦੇ ਹਨ, ਉਹਦੇ ਖਿਆਲਾਂ ਵਿੱਚੋਂ ਪੈਦਾ ਹੁੰਦੇ ਹਨ। ਅਸੀਂ ਪਵਿੱਤਰ ਸਰੀਰ ਦੇ ਮਾਲਕ ਹਾਂ। ਇਹ ਕਿਰਿਆ ਜਿਹੜੀ ਹੈ ਉਹਦਾ ਮੂਲ ਕਾਰਨ ਹੈ ਹਉਮੈ। ਉਹ ਕਿਵੇਂ ਇਹਨਾਂ ਪੰਜਾਂ ਵਿਕਾਰਾਂ ਨੂੰ ਪੈਦਾ ਕਰਦੀ ਹੈ, ਕਿਵੇਂ ਇਹਨਾਂ ਨੂੰ ਵਿਸ਼ੇਸ਼ ਰੂਪ ਦਿੰਦੀ ਹੈ, ਉਹ ਗੱਲ ਵੀ ਜਸਵੰਤ ਸਿੰਘ ਜੀ ਨੇਕੀ ਨੇ ਆਪਣੀ ਪੁਸਤਕ ਦੇ ਵਿੱਚ ਲਿਖੀ ਹੈ। ਤੇ ਉਹਦੇ ਵਿੱਚ ਵੀ ਕਮਾਲ ਦੀ ਗੱਲ ਜਿਹੜੀ ਹੈ ਸਾਨੂੰ ਦੇਖਣ ਨੂੰ ਮਿਲਦੀ ਹੈ। ਅੱਜ ਅਸੀਂ ਉਹਦੇ ਚੋਂ ਜ਼ਿਕਰ ਥੋੜ੍ਹਾ ਜਿਹਾ ਕਰਾਂਗੇ, ਜਿਹੜਾ ਕਾਮ ਦੀ ਗੱਲ ਉੱਥੇ ਆਉਂਦੀ ਹੈ। ਉਹ ਕਹਿੰਦੇ ਨੇ ਵੀ ਕਾਮ ਦਾ ਜਨਮ ਵੀ ਹਉਮੈ ਵਿੱਚੋਂ ਹੁੰਦਾ ਹੈ। ਜਿਵੇਂ ਕਾਮ, ਲੋਭ ਤੇ ਮੋਹ ਵੀ ਹਉਮੈ ਵਿੱਚੋਂ ਪੈਦਾ ਹੁੰਦੇ ਨੇ, ਇਸੇ ਤਰ੍ਹਾਂ ਕਾਮ ਦਾ ਜਨਮ ਵੀ ਹਉਮੈ ਵਿੱਚੋਂ ਪੈਦਾ ਹੁੰਦਾ। ਕਹਿੰਦੇ ਅਸਲ ਤਾਂ ਇਹ ਸੰਤਾਨ ਉਤਪਤੀ ਰਾਹੀਂ ਆਪਣੀ ਅਮਰਤਾ ਭਾਲਣ ਦੀ ਇੱਕ ਲਾਲਸਾ ਹੈ, ਜੋ ਉਹਨਾਂ ਨੇ ਸ਼ਬਦ ਲਿਖੇ ਹਨ। ਪਰ ਇਸਤਰੀ ਪੁਰਖ ਦੀ ਇੰਦਰਿਆਵੀ ਆਨੰਦ ਮਾਨਣ ਦੀ ਚੇਸ਼ਟਾ ਜਿਹੜੀ ਹੈ, ਸਵਾਦ ਲੈਣ ਦੀ ਜਿਹੜੀ ਚੇਸ਼ਟਾ ਹੈ, ਉਹ ਇਹਦਾ ਵਿਗੜਿਆ ਹੋਇਆ ਰੂਪ ਹੈ ਇਸ ਸੋਚ ਦਾ। ਇਹ ਗੱਲ ਵੀ ਬੜੀ ਕੰਮ ਦੀ ਹੈ, ਜਿਹੜੀ ਜਿੱਥੋਂ ਸਾਨੂੰ ਸਮਝ ਆਉਂਦੀ ਕਾਮ ਹੈ ਕੀ। ਇਸਤਰੀ ਤੇ ਪੁਰਖ ਦੀ ਇੰਦਰਿਆਵੀ ਸਵਾਦ ਲੈਣ ਦੀ ਚੇਸ਼ਟਾ ਜਿਹੜੀ ਹੈ, ਉਹਦਾ ਨਾਂ ਜਿਹੜਾ ਹੈ ਉਹ ਕਾਮ ਹੈ। ਦਰਅਸਲ ਸ਼ੁਰੂ ਦੇ ਵਿੱਚ ਕਾਮ ਦੇ ਅਰਥ ਇਹ ਨਹੀਂ ਸਨ ਹੁੰਦੇ, ਜੋ ਮਗਰੋਂ ਜਾ ਕੇ ਬਦਲ ਗਏ। ਮੁੱਢਲੇ ਆਪਾਂ ਗੱਲ ਕਰੀਏ, ਮੁੱਢਲੇ ਅਰਥਾਂ ਚ ਕਾਮ ਉਹ ਚੇਤਨਾ ਹੈ ਜਿਸ ਦੀ ਵਿਆਪਕ ਕਾਮਨਾ ਵਿਸ਼ਵ ਕਲਿਆਣ, ਬ੍ਰਹਿਮੰਡੀ ਪਿਆਰ ਅਤੇ ਵਿਆਪਕ ਪਿਆਰ ਨਾਲ ਹੀ ਛਿੜਕਦੀ ਸੀ, ਜੋ ਜਸਵੰਤ ਸਿੰਘ ਜੀ ਨੇਕੀ ਨੇ ਲਿਖਿਆ ਪੁਸਤਕ ਦੇ ਵਿੱਚ। ਕਹਿੰਦੇ ਨੇ ਮੁੱਢਲੀ ਸਿਰਜਾਤਮਕ ਸ਼ਕਤੀ ਅੰਦਰ ਬ੍ਰਹਮ ਕਿਰਨ ਦੇ ਪ੍ਰਵੇਸ਼ ਨਾਲ ਇਹ ਕਾਮ ਸਾਕਾਰ ਹੋਇਆ। ਰਿਗਵੇਦ ਵਿੱਚ ਰੂਪੇ ਕੇ ਕਾਮ ਦੇ ਇਸ ਸੰਕਲਪ ਵਿੱਚ ਜਿਨਸੀ ਸੰਬੰਧ ਦੀ ਕਿਤੇ ਕੋਈ ਲੇਸ ਨਹੀਂ ਸੀ। ਇਹ ਤਾਂ ਨਿਰੋਲ ਨਿਰਮਲ ਦੈਵੀ ਇੱਛਾ ਸੀ, ਸਮਸਤ ਦੇ ਕਲਿਆਣ ਦੇ ਹਿੱਤ ਲਈ ਇੱਛਾ ਸੀ, ਸਾਰਿਆਂ ਦੇ ਭਲੇ ਦੇ ਹੀ ਸੀ। ਪਰ ਮਗਰੋਂ ਜਾ ਕੇ ਕਾਮ ਦੇ ਅਰਥ ਬਦਲ ਗਏ। ਇਹ ਪਦ ਇੰਦਰਿਆਵੀ ਕਾਮਨਾਵਾਂ ਦੀ ਪੂਰਤੀ ਕਰਨ ਵਾਲੀ ਪਸ਼ੂ ਬਿਰਤੀ ਦਾ ਨਾਮ ਬਣ ਕੇ ਰਹਿ ਗਿਆ। ਇਹਦਾ ਪਸ਼ੂ ਬਿਰਤੀ ਦਾ ਨਾਮ ਜਿਹੜਾ ਸੀ ਉਹ ਆ ਗਿਆ। ਕਹਿੰਦੇ ਨੇ ਆਪਣੇ ਇਸ ਬਦਲੇ ਹੋਏ ਰੂਪ ਵਿੱਚ ਕਾਮ ਸ਼ਿਵ ਜੀ ਦੀ ਸਮਾਧੀ ਅੰਦਰ ਪਾਰਵਤੀ ਲਈ ਚਾਹਨਾ ਦਾ ਭਾਵ ਜਗਾਉਣ ਆ ਬੜਿਆ। ਤਾਂ ਸ਼ਿਵ ਜੀ ਨੇ ਆਪਣੇ ਤੀਜੇ ਨੇਤਰ ਨਾਲ ਕਹਿੰਦੇ ਅਗਨੀ ਨਾਲ ਨੂੰ ਭਸਮ ਕਰ ਦਿੱਤਾ, ਜੋ ਉਹ ਰਿਗ ਵੇਦਾਂ ਦੇ ਵਿੱਚ ਜਾਂ ਵੇਦਾਂ ਚ ਗੱਲ ਲਿਖੀ ਹੋਈ। ਤੋਂ ਗੁਰਬਾਣੀ ਵਿੱਚ ਕਾਮ ਪਦ ਦੋ ਭਾਸ਼ਾ ਅਰਥਾਂ ਦੇ ਵਿੱਚ ਆਇਆ। ਇੱਕ ਅਰਥ ਹੈ ਅਵਿਸ਼ੇਸ਼ ਕਾਮਨਾ ਜਾਂ ਇੱਛਾ, ਪਰ ਬਹੁਤ ਕਰਕੇ ਜਿਸ ਅਰਥ ਵਿੱਚ ਵਰਤਿਆ ਗਿਆ ਉਹ ਹੈ ਸਰੀਰ ਦੀ, ਦੇਹ ਦੀ ਵਾਸ਼ਨਾ।
ਜਾਂ ਰੱਤੀ ਪ੍ਰੇਮ ਜਾਂ ਇਸਤਰੀ ਦਾ ਪੁਰਸ਼ ਨਾਲ ਜਾਂ ਪੁਰਸ਼ ਦਾ ਇਸਤਰੀ ਨਾਲ ਸਰੀਰਕ ਸੰਬੰਧ ਤੇ ਉਹਦੀ ਇੱਛਾ ਜਿਹੜਾ ਗੁਰਬਾਣੀ ਵਿੱਚ ਜਿਹੜਾ ਲਫ਼ਜ਼ ਜਿਹੜਾ ਹੈ ਇਹ ਵਰਤਿਆ ਗਿਆ ਕਿਉਂਕਿ ਕਾਮ ਜਿੱਥੇ ਕਾਮਨ ਹਿਤਕਾਰੀ ਲਫ਼ਜ਼ ਜਿਹੜੇ ਨੇ ਉਹ ਆਉਂਦੇ ਨੇ ਗੁਰਬਾਣੀ ਦੇ ਵਿੱਚ ਗੁਰਮਤ ਦੀ ਫਿਲੋਸਫੀ ਤਿਆਗ ਦਾ ਧਰਮ ਨਹੀਂ ਹੈ ਗ੍ਰਿਸਤ ਦਾ ਧਰਮ ਹੈ ਗ੍ਰਿਸਤ ਦੇ ਅੰਦਰ ਸੰਜਮ ਕਾਮ ਗੁਰਮਤ ਧਰਮ ਗੁਰਮਤ ਦੇ ਧਰਮ ਸ਼ਾਸਤਰ ਵਿੱਚ ਪ੍ਰਵਾਨਿਤ ਹੈ ਇੱਕ ਸੰਜਮ ਵਿੱਚ ਰਹਿ ਕੇ ਇੱਕ ਨਿਜ਼ਮ ਨਿਜ਼ਮਬੱਧ ਨਿਜ਼ਮ ਵਿੱਚ ਰਹਿ ਕੇ ਉਹਨਾਂ ਇਹ ਪ੍ਰਵਾਨ ਹੈ ਪਤੀ ਪਤਨੀ ਦੇ ਪਿਆਰ ਨੂੰ ਗੁਰਮਤ ਵਿੱਚ ਇੱਕ ਪਵਿੱਤਰ ਰਿਸ਼ਤਾ ਮੰਨਿਆ ਗਿਆ ਹੈ ਇਸ ਪਿਆਰ ਦੀ ਗੁਰਬਾਣੀ ਵਿੱਚ ਵੀ ਸੰਕੇਤਕ ਚਿੰਨ੍ਹ ਦੇ ਕੇ ਵਾਰ ਵਾਰ ਵਰਤੋਂ ਕੀਤੀ ਗਈ ਹਾਲਾਂਕਿ ਪਤੀ ਪਤਨੀ ਦਾ ਰਿਸ਼ਤੇ ਦਾ ਸੰਕੇਤਕ ਚਿੰਨ੍ਹ ਹਨ ਜੋ ਗੁਰਬਾਣੀ ਨੇ ਦਿੱਤੇ ਹਨ ਜਿਵੇਂ ਆਸਾ ਰਾਗ ਵਿੱਚ ਇੱਕ ਬਚਨ ਆਉਂਦਾ ਹਰ ਹਰ ਹਾਰ ਕੰਠ ਲੈ ਪੈਰੇ ਦਾ ਮੋਦਰ ਚੰਦ ਦੰਤ ਲਈ ਇਹ ਪੂਰਾ ਸ਼ਬਦ ਜਿਹੜਾ ਹੈ ਉਹਦੇ ਵਿੱਚ ਇਸ ਗੱਲ ਦਾ ਸਾਨੂੰ ਕੁਛ ਜਿਹੜਾ ਜ਼ਿਕਰ ਹੈ ਉਹ ਮਿਲਦਾ ਹੈ ਤੋ ਜਦੋਂ ਕਾਮ ਦੀ ਗੱਲ ਕਰਦੇ ਹਾਂ ਤਾਂ ਕਾਮ ਹੁਣ ਹੈ ਕੀ ਚੀਜ਼ ਕਾਮ ਸਭ ਤੋਂ ਤੇਜ਼ ਤੇ ਸਭ ਤੋਂ ਰਸਦਾਇਕ ਜਜ਼ਬਾ ਹੈ ਸਭ ਤੋਂ ਤੇਜ਼ ਹੈ ਤੇ ਸਭ ਤੋਂ ਰਸਦਾਇਕ ਜੋ ਮਨੁੱਖਾਂ ਵਿੱਚ ਪਸ਼ੂਆਂ ਵਿੱਚ ਪੰਛੀਆਂ ਵਿੱਚ ਸਭ 'ਤੇ ਅਸਰ ਕਰਦਾ ਇਹ ਨਹੀਂ ਇਕੱਲੇ ਮਨੁੱਖਾਂ 'ਤੇ ਅਸਰ ਕਰਦਾ ਸਾਰਿਆਂ 'ਤੇ ਅਸਰ ਕਰਦਾ ਭਾਰਤੀ ਮਹਾਂਪੁਰਖਾਂ ਨੇ ਇਸ ਕਾਮ ਨੂੰ ਸਭ ਤੋਂ ਵਧੇਰੇ ਨਿੰਦਿਆ ਗੁਰੂ ਸਾਹਿਬ ਨੇ ਬਾਣੀ ਵਿੱਚ ਕਾਮ ਦਾ ਜ਼ਿਕਰ ਕੀਤਾ ਹੈ ਪਰ ਸਭ ਤੋਂ ਜ਼ਿਆਦਾ ਤਿਆਗ ਗੁਰੂ ਸਾਹਿਬ ਜੀ ਨੇ ਹਉਮੈ ਦੇ ਤਿਆਗ ਦੇ ਉੱਤੇ ਲਾਇਆ ਹੰਕਾਰ ਦੇ ਤਿਆਗ ਦੇ ਉੱਤੇ ਜ਼ੋਰ ਲਾਇਆ ਕਿਉਂਕਿ ਇਹਨਾਂ ਦਾ ਜਨਮਦਾਤੀ ਹਉਮੈ ਹੈ ਤੋ ਕਾਮ ਦਾ ਜੇ ਲਫ਼ਜ਼ੀ ਅਰਥ ਕਰਦੇ ਹਾਂ ਉਹ ਹੈ ਲਿੰਗ ਵਾਸ਼ਨਾ ਭੋਗ ਵਿਲਾਸ ਦੀ ਵਧੀ ਹੋਈ ਇੱਛਾ ਇਹ ਲਫ਼ਜ਼ੀ ਅਰਥ ਇਹਦੇ ਹਨ ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸਲੋਕ ਸਹਿਸਕ੍ਰਿਤੀ ਉਹਦੇ ਚ ਇਹਦਾ ਜ਼ਿਕਰ ਕਰਦੇ ਹਨ ਇਹ ਕਾਮੰ ਨਰਕ ਵਿਸਰਾਮੰ ਬੋ ਜੋਨੀ ਪਰਮਾਵਨੈ ਚਿਤ ਹਰਨੰਗ ਤ੍ਰੈ ਲੋਕ ਗਮਨ ਗਮੰ ਜਬ ਤਬ ਸੀਲ ਵਿਦਾਰ ਨੇ ਅਲਪ ਸੁਖ ਅਵਿਤ ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਨੈ ਇੱਥੇ ਗੱਲ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਕੀਤੀ ਵੀ ਇਹ ਕਾਮ ਨਰਕ ਵਿੱਚ ਵਾਸਾ ਦਵਾਉਣ ਵਾਲਾ ਭਾਵ ਮਨੁੱਖਤਾ ਦੀ ਪਦਵੀ ਤੋਂ ਥੱਲੇ ਸੁੱਟ ਦਿੰਦਾ ਹੈ ਤੂੰ ਜੂਨਾਂ ਵਿੱਚ ਭਰਮਾਉਣ ਵਾਲਾ ਜਨਮ ਮਰਨ ਦੇ ਗੇੜ ਵਿੱਚ ਪਾਉਣ ਵਾਲਾ ਹੈ ਹੇ ਕਾਮ ਤੂੰ ਚਿੱਤ ਦੀ ਚੋਰੀ ਕਰ ਲੈਂਦਾ ਚਿੱਤ ਨੂੰ ਚੋਰੀ ਕਰ ਲੈਂਦਾ ਚਿੱਤ ਨੂੰ ਹਰਨ ਵਾਲਾ ਤੇ ਤੇਰੀ ਪਹੁੰਚ ਤਿੰਨਾਂ ਲੋਕਾਂ ਵਿੱਚ ਹੈ ਤੇਰੇ ਤੋਂ ਬਚ ਕੋਈ ਨਹੀਂ ਸਕਿਆ ਤੂੰ ਜਪ ਤਪ ਸੀਲ ਸੰਜਮ ਨੂੰ ਨਾਸ਼ ਕਰ ਦਿੰਦਾ ਹੈ ਥੋੜਾ ਸੁੱਖ ਦੇਣ ਵਾਲਾ ਤੇ ਮਨੁੱਖ ਨੂੰ ਤੂੰ ਚੰਚਲ ਤੇ ਸੋਚਹੀਨ ਬਣਾ ਦਿੰਦਾ ਊਚ ਨੀਚ ਸਭ ਨੂੰ ਇੱਕੋ ਜਿਹਾ ਦੁੱਖ ਦਿੰਦਾ ਬਸ ਤੇਰੇ ਇਸ ਡਰ ਨੂੰ ਕੇਵਲ ਗੁਰੂ ਦੀ ਓਟ ਜਾਂ ਵਾਹਿਗੁਰੂ ਦੀ ਕਿਰਪਾ ਜਾਂ ਵਾਹਿਗੁਰੂ ਅੱਗੇ ਬੇਨਤੀ ਕਰਕੇ ਹੀ ਦੂਰ ਕੀਤਾ ਜਾ ਸਕਦਾ ਹੈ ਸਤਿਗੁਰੂ ਜੀ ਇਹ ਉਦਾਹਰਨ ਸਾਡੇ ਸਾਹਮਣੇ ਰੱਖਦੇ ਹਨ ਕਿ ਨਿਮਖ ਕਾਮ ਸਵਾਦ ਕਾਰਨ ਕੋਟ ਦਿਸ ਦੁੱਖ ਪਾਵੇ ਘਰੀ ਬਹੁਤ ਰੰਗ ਮਾਣੇ ਫਿਰ ਬਹੁਰ ਬੋਰ ਪਿਸਤਾਵੇ ਤੋ ਨੌਵੇਂ ਪਾਤਸ਼ਾਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਸੀਂ ਬਾਣੀ ਪੜ੍ਹਦੇ ਹਾਂ ਬਸੰਤ ਰਾਗ ਵਿੱਚ ਉੱਥੇ ਵੀ ਇੱਕ ਜ਼ਿਕਰ ਆਉਂਦਾ ਹੈ ਪਾਪੀ ਯੇ ਮੈਂ ਕਾਮ ਵਸਾਏ ਪਾਪੀ ਯੇ ਮੈਂ ਕਾਮ ਵਸਾਏ ਮਨ ਚੰਚਲ ਜਾਂ ਤੇ ਗਿਹੋ ਨਾ ਜਾਏ ਯੋਗੀ ਜੰਗਮ ਅਰ ਸੰਨਿਆਸ ਸਭ ਹੀ ਪਰ ਭਾਰੀ ਏ ਫਾਸ ਸਭ ਹੀ ਪਰ ਡਾਰੀ ਏ ਫਾਸ ਇਸ ਦੇ ਸਾਰਿਆਂ ਉੱਤੇ ਆਪਣੀ ਫਾਸੀ ਜਿਹੜੀ ਸੁੱਟੀ ਹੋਈ ਹੈ ਰੱਸੀ ਸੁੱਟੀ ਹੋਈ ਹੈ ਤੋ ਇਹ ਕਾਮ ਜਿਹੜਾ ਹੈ
ਸਰੀਰ ਦੇ ਵਿੱਚ ਇੱਕ ਚੋਰ ਹੈ ਜੋ ਗਿਆਨ ਰਤਨ ਨੂੰ ਚੁਰਾ ਲੈਂਦਾ ਹੈ। ਗਿਆਨ ਦਾ ਰਤਨ ਸਾਡੇ ਕੋਲ ਹੈ, ਉਹ ਚੋਰੀ ਕਰ ਲੈਂਦਾ। ਇਤਿਹਾਸ ਦੇ ਉੱਪਰ ਦੱਸਦਾ ਸਾਨੂੰ ਕਿ ਵੱਡੇ ਵੱਡੇ ਹਠੀ, ਜਪੀ, ਤਪੀ, ਰਿਸ਼ੀ, ਜੋਗੀ ਉਹਦੇ ਅਸਰ ਤੋਂ ਬਚ ਨਹੀਂ ਸਕੇ। ਹਿੰਦੁਸਤਾਨ ਦੇ ਚਿੱਤਰਕਾਰਾਂ ਨੇ ਕਾਵਿ ਨੂੰ ਇੱਕ ਸੁੰਦਰ ਬੱਚੇ ਦੀ ਸ਼ਕਲ ਵਿੱਚ ਵੀ ਦੱਸਿਆ, ਜਿਸ ਦੇ ਹੱਥਾਂ ਵਿੱਚ ਫੁੱਲਾਂ ਦੇ ਪੰਜ ਬਾਗ ਫੜੇ ਹੋਏ ਹਨ। ਤੇ ਜਿਹੜੇ ਵੈਸਟਰਨ ਕਲਚਰ ਦੇ ਵਿੱਚ ਜਿਹੜੇ ਚਿੱਤਰਕਾਰ ਹਨ ਉਹਨਾਂ ਨੇ ਇਹਨੂੰ ਕਿਊਪਿਡ ਕਿਹਾ ਹੈ। ਉਹਨਾਂ ਨੇ ਫੁੱਲਾਂ ਦਾ ਤੀਰ ਕਮਾਨ ਦੇ ਹੱਥਾਂ ਵੀ ਦਿੱਤਾ ਹੋਇਆ। ਹੁਣ ਸਵਾਲ ਇਹ ਹੈ ਵੀ ਜੇ ਇਹ ਜਜ਼ਬਾ ਇੰਨਾ ਤੇਜ਼ ਹੈ, ਇੰਨਾ ਤਿੱਖਾ ਹੈ, ਇਹਨੂੰ ਮਾਰਿਆ ਜਾ ਸਕਦਾ ਹੈ? ਹੁਣ ਇਹ ਸਾਨੂੰ ਪਤਾ ਲੱਗ ਗਿਆ, ਇਹ ਜਜ਼ਬਾ ਹੈ ਜੋ ਸਾਡੇ ਗਿਆਨ ਰਤਨ ਨੂੰ ਚੋਰੀ ਕਰ ਦਿੰਦਾ, ਚੁਰਾ ਲੈਂਦਾ ਹੈ, ਤੇ ਫਿਰ ਕੀ ਇਸਨੂੰ ਮਾਰਿਆ ਜਾ ਸਕਦਾ? ਨਹੀਂ, ਜਦ ਤੱਕ ਮਨੁੱਖ ਦਾ ਸਰੀਰ ਕਾਇਮ ਹੈ ਇਹ ਕਾਮ ਕ੍ਰੋਧ ਆਦਿਕ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਬਹੁਤ ਸਾਰੇ ਰਿਸ਼ੀਆਂ ਮੁਨੀਆਂ ਨੂੰ ਜਦੋਂ ਅਸੀਂ ਦੇਖਦੇ ਹਾਂ, ਤਪੀਆਂ ਨੂੰ ਦੇਖਦੇ ਹਾਂ, ਘਰ ਬਾਰ ਛੱਡ ਗਏ, ਇਕਾਂਤ ਵਿੱਚ ਚਲੇ ਗਏ, ਉਹਨਾਂ ਨੇ ਇਸਤਰੀ ਦਾ ਤਿਆਗ ਕਰ ਦਿੱਤਾ, ਅਕਤ ਧੂਰੇ ਖਾਧੇ, ਇਹਨੂੰ ਮਾਰਨ ਦਾ ਯਤਨ ਕੀਤਾ ਪਰ ਸਫਲਤਾ ਨਹੀਂ ਹੋ ਸਕੀ। ਇੱਥੇ ਤਾਂ ਵੱਡੇ ਵੱਡੇ ਦੇਵਤੇ ਜਿਹੜੇ ਸਨ ਉਹ ਵੀ ਨਾ ਬਚ ਸਕੇ, ਜਿਹੜੇ ਆਪਣੇ ਆਪ ਨੂੰ ਰਾਜੇ ਖਵਾਉਂਦੇ ਸਨ, ਇੰਦਰਪੁਰੀ ਦੇ ਮਾਲਕ ਸਨ, ਉਹ ਵੀ ਨਾ ਬਚ ਸਕੇ। ਉਹਨਾਂ ਦਾ ਜ਼ਿਕਰ ਵੀ ਗੁਰਬਾਣੀ ਨੇ ਕੀਤਾ ਵੀ ਉਹ ਵੀ ਨਹੀਂ ਬਚ ਸਕੇ। ਸਿੱਖ ਧਰਮ ਨੇ ਜਜ਼ਬਿਆਂ ਨੂੰ ਮਾਰਨ ਉੱਤੇ ਜ਼ੋਰ ਨਹੀਂ ਦਿੱਤਾ, ਇਹਨਾਂ ਨੂੰ ਕਾਬੂ ਕਰਨ ਤੇ ਇਹਨਾਂ ਦੀ ਸਹੀ ਵਰਤੋਂ ਕਰਨੀ ਜਾਚ ਸਿਖਾਈ। ਸਿੱਖਇਜ਼ਮ ਜਿਹੜਾ ਹੈ ਇਹਨਾਂ ਨੂੰ ਮਾਰਨ ਦੀ ਗੱਲ ਨਹੀਂ ਕਰਦਾ, ਇਹਨਾਂ ਨੂੰ ਕਾਬੂ ਕਰਕੇ ਰੱਖਣ ਦੀ ਤੇ ਇਹਨਾਂ ਦੀ ਸਹੀ ਵਰਤੋਂ ਕਿਵੇਂ ਕਰਨੀ ਹੈ ਇਹ ਬਾਰਕ ਸਾਨੂੰ ਸਿੱਖਇਜ਼ਮ ਨੇ ਦੱਸਿਆ। ਸਿੱਖਇਜ਼ਮ ਦਾ ਇੱਕ ਮੰਨਣਾ ਹੈ ਵੀ ਇੱਕ ਰੱਥ ਦੇ ਘੋੜੇ ਹੀ ਮਾਰ ਦਿੱਤੇ ਜਾਣ ਜਾਂ ਉਹਨਾਂ ਨੂੰ ਨਿਰਬਲ ਤੇ ਕਮਜ਼ੋਰ ਕਰ ਦਿੱਤਾ ਜਾਵੇ ਤਾਂ ਕੀ ਉਹ ਰੱਥ ਟਿਕਾਣੇ ਤੇ ਪਹੁੰਚ ਜਾਏਗਾ? ਅਸਲ ਵਿੱਚ ਘੋੜੇ ਮਾਰਨੇ ਨਹੀਂ, ਘੋੜਿਆਂ ਦੀ ਲਗਾਮ ਆਪਣੇ ਹੱਥ ਵਿੱਚ ਰੱਖਣੀ। ਬਸ ਇਹੋ ਹੀ ਗਲਤੀ ਖਾਧੀ ਹਿੰਦੁਸਤਾਨ ਦੇ ਭਾਰਤੀ ਰਿਸ਼ੀਆਂ ਮੁਨੀਆਂ ਨੇ, ਜੋਗੀਆਂ ਨੇ, ਚੱਲ ਰਹੇ ਇੱਥੇ ਧਰਮਾਂ ਨੇ, ਕਰਮਾਂ ਨੇ, ਵੀ ਉਹਨਾਂ ਨੇ ਇਹਨਾਂ ਨੂੰ ਮਾਰਨ ਦਾ ਯਤਨ ਕੀਤਾ ਘਰ ਬਾਰ ਛੱਡ ਕੇ, ਤਿਆਗ ਕੇ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਗ੍ਰਸਤ ਮਾਰਗ ਤੇ ਗੱਲ ਕੀਤੀ ਔਰ ਇਹ ਦੱਸ ਦਿੱਤੀ ਗੱਲ ਵੀ ਇਹ ਮਾਰੇ ਨਹੀਂ ਜਾ ਸਕਦੇ ਪਰ ਕਾਬੂ ਕੀਤੇ ਜਾ ਸਕਦੇ ਹਨ। ਇਹਨਾਂ ਜਜ਼ਬਿਆਂ ਨੂੰ ਕਾਬੂ ਕਰਨਾ ਹੈ, ਇਹਨਾਂ ਦੀ ਲਗਾਮ ਆਪਣੇ ਹੱਥ ਵਿੱਚ ਰੱਖਣੀ ਹੈ, ਇਹਨੂੰ ਕਾਬੂ ਕਰਨ ਦੀ ਲੋੜ ਹੈ। ਗੁਰਮਤ ਦੇ ਮਾਰਗ ਨੇ ਮਨੁੱਖ ਦੀ ਇਸ ਕਾਮ ਦੀ ਤੇਜ਼ ਮਨੋ ਬਿਰਤੀ ਨੂੰ ਸੰਜਮ ਵਿੱਚ ਰੱਖਣ ਵਾਸਤੇ ਗ੍ਰਸਤ ਮਾਰਗ ਬਣਾਇਆ। ਗੁਰਮਤ ਨੇ ਇਸੇ ਕਰਕੇ ਗ੍ਰਸਤ ਨੂੰ ਪ੍ਰਵਾਨ ਕੀਤਾ। ਪੁਰਾਣੇ ਮਜ਼ਹਬ ਵਿੱਚ ਇਕਾਂਤਵਾਸ ਮਨ ਮਾਰ ਕੇ ਜਤੀ ਹੋਣ ਤੇ ਜ਼ੋਰ ਦਿੱਤਾ ਜਾਂਦਾ ਸੀ, ਜਿਹਨੂੰ ਜਤੀ ਕਹਿੰਦੇ ਸਨ। ਪਰ ਗੁਰੂ ਪਾਤਸ਼ਾਹ ਜੀ ਨੇ ਇਹ ਗੱਲ ਨਹੀਂ ਦੱਸੀ। ਸਿੱਖੀ ਨੇ ਤਾਂ ਸੰਜਮੀ ਗ੍ਰਸਤੀ ਹੋਣਾ ਤੇ ਏਕਾ ਨਾਰੀ ਜਤੀ ਹੋਏ ਦਾ ਆਦਰਸ਼ ਜਿਹੜਾ ਪੇਸ਼ ਕੀਤਾ। ਰਾਡ ਸ਼ਾਹ ਇੱਕ ਗੱਲ ਲਿਖਦਾ ਕਿ ਇੱਕ ਆਮ ਆਦਮੀ ਗ੍ਰਸਤ ਨੂੰ ਭੋਗ ਵਿਲਾਸ ਲਈ ਇੱਕ ਸਮਾਜਿਕ ਸਰਟੀਫਿਕੇਟ ਸਮਝਦਾ ਹੈ। ਗ੍ਰਸਤ ਦਾ ਉਦੇਸ਼ ਸੰਜਮੀ ਜੀਵਨ ਹੈ, ਨਾ ਕਿ ਭੋਗ ਵਿਲਾਸ ਕਰਨਾ। ਸਤਿਗੁਰਾਂ ਜੀ ਨੇ, ਗੁਰੂ ਪਾਤਸ਼ਾਹ ਜੀ ਨੇ, ਗੁਰਬਾਣੀ ਨੇ ਇਸੇ ਸਿਧਾਂਤ ਨੂੰ ਸਾਨੂੰ ਜਿਹੜਾ ਹੈ ਗੁਰਬਾਣੀ ਨੇ ਵਾਰ ਵਾਰ ਦ੍ਰਿੜ ਕਰਾਇਆ। ਅੱਖੀ ਸੂਤਕ ਦੇਖ ਵੇਖਣਾ ਪਰ ਤ੍ਰੈ ਪੰਥਾ ਰੂਪ ਅਸਾਂ ਕੀ ਵਾਰ ਵਿੱਚ ਰੋਜ਼ ਸਾਨੂੰ ਸੁਣਾਇਆ ਜਾਂਦਾ। ਕਾਮ ਦੀ ਸਹੀ ਵਰਤੋਂ ਸੁਖਦਾਇਕ ਹੈ ਜੋ ਸੰਤਾਨ ਉਤਪਤੀ ਲਈ ਹੁੰਦੀ ਹੈ, ਪਰ ਹੱਦੋਂ ਵੱਧ ਕੀਤੀ ਹੋਈ ਵਰਤੋਂ ਸੰਸਾਰ ਸਰੀਰ ਤੇ ਬੁੱਧੀ ਨੂੰ ਕਮਜ਼ੋਰ ਕਰ ਦਿੰਦੀ ਹੈ, ਨਸ਼ਟ ਕਰ ਦਿੰਦੀ ਹੈ, ਬਰਬਾਦ ਕਰ ਦਿੰਦੀ ਹੈ। ਮਨੁੱਖ ਵਿਸ਼ਈ, ਨਿਲੱਜ, ਵਿਸ਼ਰਮ ਜਿਹਦੀ ਵਰਤੋਂ ਸੰਜਮ ਵਿੱਚ ਨਾ ਹੋਵੇ ਇਹ ਉਗਣ ਉਹਦੇ ਚ ਆ ਜਾਂਦੇ ਹਨ।
ਢਿੱਲੜ ਨਸ਼ਈ ਨਸ਼ੇ ਲੈ ਕੇ ਆਪਣੇ ਕਾਮ ਉੱਤੇ ਜਿਹਨਾਂ ਨੂੰ ਹੋਰ ਵਧਾਉਣਾ ਆਮ ਸੁਭਾਅ ਹੈ ਮਨੁੱਖ ਦਾ। ਇਸੇ ਵਾਸਤੇ ਹੀ ਗੁਰੂ ਪਾਤਸ਼ਾਹ ਜੀ ਨੇ ਸਤਿਗੁਰੂ ਜੀ ਨੇ ਇਹ ਗੱਲ ਜਦੋਂ ਅਸੀਂ ਓਂਕਾਰ ਬਾਣੀ ਦੀ ਵਿਚਾਰ ਕੀਤੀ ਸੀ ਇਸ ਪੰਕਤੀ ਰਾਹੀਂ ਸਾਨੂੰ ਸਮਝਾਇਆ ਸੀ ਕਾਮ ਕ੍ਰੋਧ ਕਾਇਆ ਕੋ ਗਾਲੇ ਜਿਉਂ ਕੰਚਨ ਸੁਹਾਗਾ ਟਾਲੇ। ਇਸ ਤਰੀਕੇ ਨਾਲ ਇੱਕ ਸਾਡੇ ਕਾਇਆ ਨੂੰ ਗਾਲ ਦਿੰਦੇ ਹਨ ਜਿਵੇਂ ਸੋਨੇ ਨੂੰ ਸੁਹਾਗਾ ਜਿਹੜਾ ਹੈ ਉਹ ਢਾ ਦਿੰਦਾ ਹੈ। ਤੋ ਇਸ ਲਈ ਸੰਜਮੀ ਜੀਵਨ ਦਾ ਹੋਣਾ ਬੜਾ ਜ਼ਰੂਰੀ ਹੈ। ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਆਪਣੇ ਜੀਵਨ ਕਾਰਨਾਮਿਆਂ ਰਾਹੀਂ ਗੁਰਸਿੱਖ ਨੂੰ ਉੱਚੇ ਅਚਰਨ ਬਣਾਉਣ ਦੀ ਵਾਰ ਵਾਰ ਤਾਕੀਦ ਕੀਤੀ ਹੈ, ਵਾਰ ਵਾਰ ਹੁਕਮ ਵੀ ਕੀਤੇ ਹਨ। ਗੋੜੀ ਕੀ ਵਾਰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸਤਿਗੁਰ ਦਾ ਇੱਕ ਬਚਨ ਆਉਂਦਾ, ਤੱਕੇ ਨਾਲ ਪਰਾਈਆਂ ਲੁਕ ਅੰਦਰ ਠਾਣੀ, ਤੇ ਅਖੀਰ ਤੇ ਜਾ ਕੇ ਉਹ ਚ ਲਿਖਿਆ ਹੋਇਆ ਅਜ਼ਰਾਈਲ ਫਰਿਸ਼ਤਾ ਤਿਲ ਪੀੜੇ ਕਹਾਣੀ। ਬਈ ਉੱਥੇ ਇੱਕ ਐਸਾ ਅਲੰਕਾਰ ਵਰਤਿਆ ਗਿਆ ਵੀ ਤੈਨੂੰ ਇਹਦੀ ਕਰੜੀ ਸਜ਼ਾ ਭੁਗਤਣੀ ਪੈਂਦੀ ਹੈ, ਭਾਵ ਤੇਰਾ ਸੰਜਮੀ ਜੀਵਨ ਬਰਬਾਦ ਹੋ ਜਾਂਦਾ ਹੈ। ਤੇ ਇੱਥੇ ਗੁਰਬਾਣੀ ਨੇ ਤੇ ਇਹ ਵੀ ਗੱਲ ਕੀਤੀ ਵੀ ਸੱਪ ਦੇ ਨਾਲ ਮਿੱਤਰਤਾ ਤੇ ਬਾਹਰ ਪਰ ਇਸਤਰੀ ਦਾ ਸੰਗ ਇੱਕੋ ਜਿਹਾ ਹੀ ਹੈ। ਗੁਰਬਾਣੀ ਨੇ ਇਹ ਵੀ ਗੱਲ ਸਮਝਾਈ ਸੱਪ ਨਾਲ ਮਿੱਤਰਤਾ, ਪਤਾ ਨੀ ਸੱਪ ਕਦੋਂ ਡੰਗ ਮਾਰ ਦਿੰਦਾ ਹੈ, ਤੇ ਪਰ ਗ੍ਰਹਿ ਦੀ ਜਦੋਂ ਗੱਲ ਕੀਤੀ ਪਤਾ ਨੀ ਕਦੋਂ ਉਹਨੇ ਜੀਵਨ ਦੇ ਆਦਰਸ਼ ਤੋਂ ਸਾਨੂੰ ਥੱਲੇ ਸੁੱਟ ਦੇਣਾ ਜਦੋਂ ਇਹ ਸਾਡੇ ਮਨ ਦੇ ਤੁਰਨੇ ਫਿਰਦੇ। ਜੈਸਾ ਸੰਗ ਵਿਸ਼ਿਅਰ ਸਿਉਂ ਹੈਰੇ ਤੈਸੋ ਹੀ ਇਹ ਪਰ ਗ੍ਰਹਿ। ਵੀ ਜਿਸ ਤਰ੍ਹਾਂ ਸੱਪ ਦਾ ਸੰਗ ਹੁੰਦਾ ਤਾਂ ਉਸੇ ਤਰ੍ਹਾਂ ਹੀ ਇਹ ਬਗਾਨੇ ਪਾਸੇ ਵੱਲ ਜਾਣ ਦੀ ਜਿਹੜੀ ਗੱਲ ਗੁਰਬਾਣੀ ਦੱਸਦੀ ਹੈ। ਤੋ ਇਹ ਇੱਕ ਕਰਮ ਐਸਾ ਦੁਖਦਾਈ ਹੈ, ਫਿਰ ਇਹ ਗੱਲ ਦੀ ਸਮਝ ਨਹੀਂ ਆਉਂਦੀ ਜੇ ਕਰਮ ਜਿਹੜਾ ਇੰਨਾ ਦੁਖਦਾਈ ਦੁੱਖ ਦੇਣ ਵਾਲਾ ਵੀ ਹੈ ਪਰ ਉਹਨੂੰ ਕਰਨ ਲਈ ਵਿਚਾਰੀ ਮਨੁੱਖ ਇੱਥੋਂ ਤੱਕ ਬਸ਼ਰਮ ਕਿਉਂ ਹੋ ਜਾਂਦੇ ਹਨ ਕਿ ਬੁਰੇ ਕੰਮ ਲਈ ਦਰਵਾਜ਼ੇ ਖਿੜਕੀਆਂ ਬੰਦ ਕਰਕੇ ਸਮਝ ਬੈਠਦੇ ਨੇ ਕਿ ਸਾਨੂੰ ਹੁਣ ਵੇਖ ਹੀ ਨਹੀਂ ਰਿਹਾ। ਸਰਵਵਿਆਪਕ ਪ੍ਰਮਾਤਮਾ ਤਾਂ ਹਰ ਜਗ੍ਹਾ ਸਾਨੂੰ ਦੇਖਦਾ ਹੈ, ਸਾਡੀਆਂ ਚੰਗੀਆਂ ਤੇ ਮਾੜੀਆਂ ਸਾਰੀਆਂ ਕਰਤੂਤਾਂ ਹਰਕਤਾਂ ਉਹਨਾਂ ਨੂੰ ਪਤਾ ਹੈ ਕਿ ਪਰਦਿਆਂ ਦੇ ਵਿੱਚ ਉਹਨੂੰ ਸਾਨੂੰ ਨਹੀਂ ਉਹਨੂੰ ਪਤਾ ਨਹੀਂ ਲੱਗਦਾ ਜਿਹੜੇ ਪਰਦੇ ਕਰਕੇ ਅਸੀਂ ਸਮਝ ਬੈਠਦੇ ਹਾਂ, ਪਰਦਿਆਂ ਦੇ ਵਿੱਚ ਵੀ ਸਾਨੂੰ ਦੇਖਦਾ ਹੈ। ਤੋ ਸਤਿਗੁਰ ਪਾਤਸ਼ਾਹ ਜਿਹੜਾ ਬਚਨ ਕਰਦੇ ਹਨ ਉਹਦੇ ਚ ਕਹਿੰਦੇ ਨੇ ਦੇਹ ਕੀ ਬਾੜ ਅਰਗ ਪੜਦੇ ਮੈਂ ਪਰਦਾਰਾ ਸੰਗ ਫਾਕੇ, ਚਿੱਤਰਗੁਪਤ ਜਬ ਲੇਖਾ ਮੰਗੇ ਤਬ ਕੌਣ ਪੜਦਾ ਤੇਰਾ ਢੱਕ, ਦੱਸ ਵੀ ਤੇਰੇ ਪੜਦੇ ਕੌਣ ਕੱਜੇਗਾ। ਕਿੰਨੀ ਬੁਰਿਆਈ ਕਿੰਨੀ ਦੇਰ ਤੱਕ ਛੁਪ ਸਕਦੀ ਹੈ, ਫਿਰ ਇੱਕ ਨਾ ਇੱਕ ਦਿਨ ਪ੍ਰਗਟ ਹੋ ਹੀ ਜਾਂਦੀ ਹੈ, ਇਹ ਨਸ਼ਰ ਜ਼ਰੂਰ ਹੋ ਜਾਏਗੀ, ਇੱਕ ਨਾ ਇੱਕ ਦਿਨ ਪ੍ਰਗਟ ਹੋ ਜਾਏਗੀ, ਨਸ਼ਰ ਹੋ ਜਾਏਗੀ। ਜੇ ਬੁਰਾਈ ਨੇ ਨਸ਼ਰ ਹੋ ਹੀ ਜਾਣਾ ਤਾਂ ਫਿਰ ਇਹ ਸਾਡੇ ਜੀਵਨ ਦੇ ਵਿੱਚ ਇਹ ਕਿਉਂ ਇੰਨਾ ਇਹਦਾ ਰੋਲ ਜਿਹੜਾ ਵੱਧ ਗਿਆ ਅੱਜ ਸਮਾਜ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਵੀ ਜੇ ਇਹ ਕੱਲ ਇੱਕ ਦਿਨ ਨਸ਼ਰ ਹੋ ਹੀ ਜਾਏਗੀ ਫਿਰ ਐਸੇ ਵਿਚਾਰ ਨਾਲ ਇਸਤਰੀ ਪੁਰਸ਼ ਨੂੰ ਜੇ ਬੇਇੱਜ਼ਤੀ ਦਾ ਕਾਲਖ ਦਾ ਟਿੱਕਾ ਆਪਣੇ ਮੂੰਹ ਤੇ ਲਗਾਉਣਾ ਹੀ ਪੈਣਾ ਹੈ ਤੇ ਫਿਰ ਇਹ ਕਿਉਂ ਕੁਛ ਹੈ। ਫੁਰਹੇ ਸਿਰਲੇਖ ਹੇਠ ਜੇ ਗੁਰੂ ਪਾਤਸ਼ਾਹ ਜੀ ਦਾ ਬਚਨ ਆਉਂਦਾ ਹੈ ਪੜ੍ਹਤਾ ਰਾਵਣ ਜਾਏ ਸਹੀ ਤਾਂ ਲੱਜ ਗਿਆ, ਨਿਤ ਪ੍ਰਤ ਹਿਰੇ ਪਰ ਦਰਵ ਛਿਦਰ ਕਦ ਢਾਕੀ ਹੈ, ਕਿੱਥੇ ਪੜਦਾ ਤੇਰਾ ਢਕਿਆ ਜਾਏਗਾ। ਅਸਲ ਵਿੱਚ ਆਵਾਗਮਨ ਦਾ ਜਿਹੜਾ ਗੇੜਾ ਹੈ ਇਹ ਜਨਮ ਮਰਨ ਦਾ ਦੁੱਖ ਭੋਗਣ ਦਾ ਸਭ ਤੋਂ ਵੱਡਾ ਕਾਰਨ ਹੈ, ਪਰਾਈ ਦੌਲਤ ਪਰਾਈ ਇਸਤਰੀ ਪਰਾਈ ਨਿੰਦਿਆ। ਭਗਤ ਕਬੀਰ ਜੀ ਇਸ ਗੱਲ ਨੂੰ ਗੁਰਬਾਣੀ ਰਾਹੀਂ ਰਾਮਕਵੀ ਰਾਗ ਦੇ ਸ਼ਬਦ ਰਾਹੀਂ ਇਹ ਗੱਲ ਦੱਸਦੇ ਹਨ, ਪਰ ਤਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨਾ ਛੂਟੇ, ਆਵਾਗੋਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੁੱਟੇ। ਇਹ ਸਿਲਸਿਲਾ ਖਤਮ ਹੋਣਾ ਨਹੀਂ,
ਇਹ ਸਿਲਸਿਲਾ ਚੱਲਦਾ ਰਹੇਗਾ। ਆਵਾਗਮਨ ਤੇਰਾ ਬਣਦਾ ਹੀ ਕਾਰਨ ਹੈ ਇਹਨਾਂ ਦਾ, ਤੇਰੇ ਜਨਮ ਮਰਨ ਦੇ ਗੇੜ ਵਿੱਚ ਪਾਉਣ ਦਾ, ਜਿਸ ਤੋਂ ਬਦਲੀ ਤੂੰ ਸੰਸਾਰ ਵਿੱਚ ਆਇਆ ਹੈ ਭਾਈ ਇਹ ਮਨੁੱਖ, ਫਿਰ ਤੇਰਾ ਤੇ ਕਾਰਨ ਇਹ ਹੈ ਕਿ ਤੂੰ ਉਹਦਾ ਬਚਣਾ ਤਾਂ ਕੀ ਸੀ, ਤੂੰ ਤਾਂ ਹੋਰ ਇਹਦੇ ਚ ਲੱਗ ਗਿਆ। ਪਰ ਧਨ ਪਰ ਦਾਰਾ ਪਰ ਹਰੀ ਤਾਂ ਕਹਿ ਲਿਖਤ ਬਸੇ ਦਰ ਹਰੀ। ਭਗਤ ਨਾਮਦੇਵ ਜੀ ਵੀ ਜੋ ਪਰਾਏ ਧਨ ਜਾਂ ਪਰਾਈ ਇਸਤਰੀ ਦਾ ਤਿਆਗ ਕਰ ਦੇਵੇ ਤਾਂ ਉਸਨੂੰ ਪ੍ਰਭੂ ਮਿਲਾ ਵੀ ਦੇਰੀ ਨਹੀਂ ਲੱਗਦੀ। ਪਰ ਧਨ ਪਰ ਦਾਰਾ ਪਰ ਹਰੀ ਤਾਂ ਕਿ ਨਿਕਟ ਵਸੇ ਨਰ ਹਰੀ, ਉਹਦੇ ਨੇੜੇ ਪ੍ਰਮਾਤਮਾ ਵਸਦਾ। ਇਸ ਕਰਕੇ ਹੀ ਗੁਰਬਾਣੀ ਨੇ ਵਾਰ ਵਾਰ ਇਹ ਗੱਲ ਕੀਤੀ ਹੈ ਕਿ ਪਰਾਏ ਧਨ ਪਰਾਈ ਇਸਤਰੀ ਪਰਾਏ ਨਿੰਦਾ ਦਾ ਤਿਆਗ ਕਰਕੇ ਸਾਨੂੰ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਹੋਣਾ ਚਾਹੀਦਾ ਹੈ। ਪਰ ਧਨ ਪਰ ਦਾਰਾ ਪਰ ਨਿੰਦਾ ਇਸੋ ਪ੍ਰੀਤ ਨਿਵਾਰ, ਚਰਨ ਕਮਲ ਸੇਵੀ ਦੇ ਅੰਤਰ ਗੁਰਪੂਰੇ ਕਾ ਆਧਾਰ। ਗੁਰਪੂਰੇ ਦਾ ਆਧਾਰ ਦੀ ਗੱਲ ਜਿਹੜੀ ਕੀਤੀ ਹੈ ਤੇ ਭਾਈ ਗੁਰਦਾਸ ਜੀ ਨੂੰ ਜੋ ਤੁਸੀਂ ਪੜ੍ਹਦੇ ਆ ਕਹਿੰਦੇ ਨੇ ਹੋ ਤੁਸੀਂ ਸਕੂਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਇਹ ਗੁਰਬਾਣੀ ਦੇ ਉਪਦੇਸ਼ਾਂ ਦੇ ਉੱਤੇ ਹੀ ਪੰਥ ਪਰਵਾਨਤ ਸਿੱਖ ਰਹਿਤ ਮਰਿਆਦਾ ਵਿੱਚ ਵੀ ਇਹ ਗੱਲ ਦਰਜ ਕਰ ਦਿੱਤੀ ਗਈ। ਬੱਜਰ ਕ੍ਰਹਿਤਾਂ ਜੋ ਚਾਰ ਬੱਜਰ ਕ੍ਰਹਿਤਾਂ ਹਨ ਉਹਨਾਂ ਦੇ ਵਿੱਚ ਇਹਨੂੰ ਸ਼ਾਮਿਲ ਕਰ ਦਿੱਤਾ ਗਿਆ। ਪਰ ਇਸਤਰੀ ਜਾਂ ਪਰ ਪੁਰਸ਼ ਦਾ ਸੰਗ ਕਰਨਾ, ਗੁਰੂ ਸਾਹਿਬ ਜੀ ਤਾਂ ਇੱਥੋਂ ਤੱਕ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਉਹ ਅੱਖਾਂ ਜਿਹੜੀਆਂ ਨੇ ਲਲਤ ਯੋਗ ਹਨ, ਤ੍ਰਿਕਾਰ ਯੋਗ ਹਨ, ਜਿਹੜੀਆਂ ਗੁਰੂ ਦਾ ਦਰਸ਼ਨ ਤਾਂ ਕਰਦੀਆਂ ਨਹੀਂ ਪਰ ਪਰਾਈ ਇਸਤਰੀ ਦੇ ਰੂਪ ਨੂੰ ਦੇਖਣ ਵਿੱਚ ਹਰ ਵੇਲੇ ਲੁਬਾਏ ਮੰਨ ਲੈਂਦੀਆਂ ਹਨ। ਭਾਈ ਗੁਰਦਾਸ ਜੀ ਨੇ ਵੀ ਇਹ ਗੱਲ ਕੀਤੀ ਹੈ, ਕਹਿੰਦੇ ਤ੍ਰਿਗ ਲੋਏ ਨੇ ਗੁਰਦਰਸ਼ ਬਿਨ ਦੇਖੇ ਪਰ ਤਰਨੀ, ਪਰ ਤਰਨੀ ਦਾ ਮਤਲਬ ਇਸਤਰੀ। ਕਹਿੰਦੇ ਉਹ ਲੋਏ ਨੇ ਉਹ ਅੱਖਾਂ ਤ੍ਰਿਗ ਹਨ ਜਿਹੜੇ ਗੁਰਦਰਸ਼ਨ ਤਾਂ ਨਹੀਂ ਕਰਦੀਆਂ ਪਰ ਤਰਨੀ ਦੇ ਵੱਲ ਦੇਖਦੀਆਂ ਹਨ। ਲਾਲਤ ਐਸੇ ਅੱਖਾਂ ਨੂੰ, ਇਸੇ ਕਰਕੇ ਸਾਨੂੰ ਵਾਰ ਵਾਰ ਤਾਕੀਦ ਕੀਤੀ ਗਈ ਹੈ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਵੀ ਗੱਲ ਕੀਤੀ ਗਈ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਿਖਾਣੇ। ਭਾਈ ਗੁਰਦਾਸ ਜੀ ਨੇ ਤਾਂ ਵਾਰ ਵਾਰ ਇਹ ਗੱਲ ਕੀਤੀ ਹੈ। ਭਾਈ ਗੁਰਦਾਸ ਜੀ ਦਾ ਇੱਕ ਕਵਿਤ ਆਉਂਦਾ ਹੈ ਕਵਿਤ ਨੰਬਰ 506 ਜਿਹਦੇ ਵਿੱਚ ਉਹਨਾਂ ਨੇ ਬੜਾ ਖੂਬਸੂਰਤ ਗੱਲਾਂ ਲਿਖੀਆਂ ਹੈ। ਕਹਿੰਦੇ ਨੇ ਜਿਵੇਂ ਬੜੀ ਸਾਲਾਂ ਤੋਂ ਬੜੀ ਆਪਣੀ ਸਾਰੀ ਉਮਰ ਨੂੰ ਇਹ ਕਹਿ ਲਈਏ ਚੰਗੀ ਤਰ੍ਹਾਂ ਪਾਲੀ ਹੋਈ ਮਨੁੱਖਾ ਦੇਈ ਥੋੜੀ ਜਿਹੀ ਜ਼ਹਿਰ ਖਾਣ ਨਾਲ ਹੀ ਖਤਮ ਹੋ ਜਾਂਦੀ ਹੈ ਜਾਂ ਮਰ ਜਾਂਦੀ ਹੈ। ਇਸ ਤਰ੍ਹਾਂ ਮੱਝ ਦਾ ਤਾਜ਼ਾ ਚੋਇਆ ਹੋਇਆ ਦੁੱਧ ਬਰਤਨ ਭਰਿਆ ਹੋਵੇ ਉਹ ਚ ਕਾਜੀ ਦੀ ਇੱਕ ਬੂੰਦ ਪੈ ਜਾਵੇ ਤਾਂ ਉਹ ਫੜ ਜਾਂਦਾ ਹੈ। ਜਿਸ ਤਰ੍ਹਾਂ ਕਰੋੜਾ ਮਨ ਇਕੱਠਾ ਹੋਇਆ ਰੂਹ ਇੱਕ ਨਿੱਕੀ ਜਿਹੀ ਅੱਗ ਦੀ ਚੰਗਿਆੜੀ ਪੈਣ ਨਾਲ ਹੀ ਇੱਕ ਛਿਨ ਵਿੱਚ ਹੀ ਸਵਾਹ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਇਸਤਰੀ ਪੁਰਸ਼ ਦੇ ਚੰਗੇ ਕਰਮਾਂ ਦੀ ਰਾਸ ਪੂੰਜੀ ਤੇ ਆਨੰਦ ਪਰਾਏ ਸਰੀਰ ਨਾਲ ਵਿਕਾਰ ਕਰਨ ਨਾਲ ਸੰਬੰਧ ਬਣਾਉਣ ਨਾਲ ਪਾਏ ਪਰਾਏ ਧਨ ਨੂੰ ਚਰਾਉਣ ਨਾਲ ਸਾਰਾ ਕੁਛ ਹੀ ਨਾਸ਼ ਹੋ ਜਾਂਦਾ। ਇੰਨੀ ਕਰਡੀ ਸੀ ਜਾ ਜੈਸੇ ਬਿਖ ਤਿਨਕ ਹੀ ਖਾਤ ਮਰ ਜਾਤ ਤਾਤ ਤਾਤਾ ਟੈਮ ਉਸੇ ਵੇਲੇ ਗਾਤ ਮੁਰਜਾਤ ਪ੍ਰਤ ਪਾਲੀ ਵਰਖਣ ਕੀ ਵਰਸ਼ਾਂ ਤੋਂ ਕਈ ਸਾਲਾਂ ਤੋਂ ਪਾਲੀ ਹੋਈ ਹੈ ਦਹੀਂ ਤਕੜੀ ਮਜ਼ਬੂਤ ਦਹੀਂ ਇਹ ਥੋੜੀ ਜਿਹੀ ਜ਼ਹਿਰ ਖਾਣ ਨਾਲ ਮਰ ਜਾਂਦੀ ਖਤਮ ਹੋ ਜਾਂਦੀ। ਮੈਖੀ ਦੁਹਾਏ ਦੁੱਧ ਰਾਖੀਏ ਭਾਜਨ ਭਾਰ ਪਰਤ ਕਾਂਜੀ ਕੀ ਬੂੰਦ ਬਾਦ ਨਾ ਰੱਖਣ ਕੀ ਭਾਂਡਾ ਭਦੋ ਦਾ ਭਰਿਆ ਹੋਵੇ ਕਾਂਜੀ ਦੀ ਬੂੰਦ ਪਾ ਦੇਈਏ। ਜੈਸੇ ਕੋਟ ਭਾਰ ਤੁਲ ਰੰਚਕ ਚਿਨਕ ਪਰੇ ਹੋਤ ਪਸਮਤ ਛਿਨ ਮੈਂ ਆਕਰਖਣ ਕੀ ਤੈਸੇ ਪਰ ਧਨ ਧਨ ਦੁਖਨਾ ਵਿਕਾਰ ਕੀਏ ਹਰੇ ਨਿਧ ਸੁਕ੍ਰਿਤ ਸਹਿਜ ਹਰਖਣ ਕੀ। ਤੋਂ ਇਹਨਾਂ ਨੂੰ ਜੇ ਗੁਰਬਾਣੀ ਦੇ ਇਹਨਾਂ ਸਿਧਾਂਤਾਂ ਨੂੰ ਅਸੀਂ ਸਾਹਮਣੇ ਰੱਖਦੇ ਹਾਂ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕੀਤੀ ਤਾਂ ਫਿਰ ਇਸ ਕ੍ਰਿਤ ਇਸ ਬੁਰਾਈ ਨੂੰ ਕ੍ਰਿਤਾਂ ਵੀ ਸ਼ਾਮਿਲ ਕੀਤਾ। ਮੈਂ ਪਹਿਲਾਂ ਬੇਨਤੀ ਕੀਤੀ ਹੈ ਉਸੇ ਕਮਰੇ ਛੱਕ ਕੇ ਐਸੀ ਕ੍ਰਾਂਤ ਕ੍ਰਿਤ ਕਰ ਬੈਠੇ
ਉਹਨੂੰ ਪਦਤ ਕਿਹਾ ਜਾਂਦਾ ਹੈ, ਸਿੱਖੀ ਤੋਂ ਕਾਰਜ ਸਮਝਿਆ ਜਾਂਦਾ। ਐਸਾ ਮਨੁੱਖ ਜਿੰਨੀ ਦੇਰ ਤੱਕ ਫਿਰ ਪੰਜਾਂ ਦੇ ਅੱਗੇ ਪੇਸ਼ ਹੋ ਕੇ ਆਪਣੀ ਭੁੱਲ ਨੂੰ ਸਵੀਕਾਰ ਨਹੀਂ ਕਰਦਾ, ਦੁਬਾਰਾ ਅੰਮ੍ਰਿਤ ਪਾਨ ਨਾ ਕਰੇ, ਉਨੀ ਦੇਰ ਤੱਕ ਉਹਨੂੰ ਸਿੱਖੀ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾ ਸਕਦਾ। ਔਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਵੀ ਸਿੱਖ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ, ਪਰ ਤਨਖਾਹੀ ਅਤੇ ਪਤਿਤ ਸਿੱਖ ਦੀ ਅਰਦਾਸ ਨਹੀਂ ਹੋ ਸਕਦੀ। ਤੇ ਅਸੀਂ ਪਿੱਛੇ ਵੀ ਰਹਿਤ ਮਰਿਆਦਾ ਵਿੱਚ ਗੱਲ ਪੜ੍ਹੀ ਹੈ, ਇੰਨੀ ਵੱਡੀ ਸਜ਼ਾ ਉਹਨੂੰ ਮਿਲਦੀ। ਗੁਰੂ ਸਾਹਿਬ ਜੀ ਨੇ ਸਿੱਖਾਂ ਦੇ ਕਰੈਕਟਰ ਨੂੰ, ਕਿਰਦਾਰ ਨੂੰ, ਆਚਰਣ ਨੂੰ ਉੱਚਾ ਰੱਖਣ ਦੇ ਲਈ ਬਹੁਤ ਸਖ਼ਤ ਤਾੜਨਾ ਕੀਤੀ ਹੈ, ਬਹੁਤ ਸਖ਼ਤ ਤਾੜਨਾ ਕੀਤੀ ਹੈ ਕਿ ਗੁਰੂ ਦਾ ਸਿੱਖ ਕਦੀ ਵੀ ਪਰਾਈ ਇਸਤਰੀ ਵੱਲ ਨਾ ਵੇਖੇ। ਵੇਖਣ ਦਾ ਮਤਲਬ ਸੰਬੰਧ ਬਣਾਉਣੇ, ਵੇਖਣ ਦਾ ਮਤਲਬ ਇਹ ਨਹੀਂ ਵੀ ਅਸੀਂ ਸੰਸਾਰ ਨੂੰ ਅੱਖਾਂ ਦਰਦ ਕਰਕੇ ਚੱਲਣਾ, ਸੰਸਾਰ ਚ ਵਿਚਰਨਾ ਨਹੀਂ। ਸੰਸਾਰ ਵਿੱਚ ਵਿਚਰਦਿਆਂ ਹੋਇਆਂ ਮਨ ਵਿੱਚ ਕਦੀ ਵੀ ਭੈੜੇ ਵਿਚਾਰ ਜਿਹੜੇ ਹਨ ਉਹ ਨਾ ਆਉਣ। ਆਮ ਤੌਰ ਤੇ ਗੱਲ ਦੇਖਿਆ ਜਾਂਦਾ ਹੈ ਕਿ ਜੰਗਾਂ ਜੁੰਦਾਂ ਦੇ ਵਿੱਚ ਸਭ ਤੋਂ ਜ਼ਿਆਦਾ ਜ਼ੁਲਮ ਇਸਤਰੀ ਜਾਤੀ ਦੇ ਉੱਤੇ ਹੁੰਦਾ ਹੈ, ਜੰਗਾਂ ਜੁੰਦਾਂ ਦੇ ਵਿੱਚ ਵੀ। ਇਤਿਹਾਸ ਦਾ ਇੱਕ ਜ਼ਿਕਰ ਆਉਂਦਾ ਕਿ ਇੱਕ ਵਾਰੀ ਕਿਸੇ ਜੰਗ ਵਿੱਚ ਸਿੱਖਾਂ ਦੇ ਹੱਥ ਕਿਸੇ ਜਵਾਨ ਮੁਸਲਮਾਨ ਔਰਤ ਦਾ ਡੋਲਾ ਆ ਗਿਆ। ਕੁਝ ਸਿੱਖਾਂ ਦੇ ਮਨ ਚ ਖਿਆਲ ਆਇਆ ਕਿ ਜਿਵੇਂ ਮੁਸਲਮਾਨ ਹਿੰਦੂਆਂ ਦੀਆਂ ਬਹੁ ਬੇਟੀਆਂ ਦੇ ਨਾਲ ਕਰਦੇ ਹਨ, ਉਹਨਾਂ ਦੀ ਇੱਜ਼ਤ ਲੁੱਟਦੇ ਹਨ, ਉਹਨਾਂ ਤੋਂ ਬਦਲਾ ਲੈਣ ਦਾ ਸਮਾਂ ਆਇਆ। ਪਰੰਤੂ ਗੁਰਬਾਣੀ ਦੇ ਜਿਹੜੇ ਉਦੇਸ਼ ਸੀ ਉਹਨਾਂ ਦੇ ਸਾਹਮਣੇ ਸਨ, ਉਹਨਾਂ ਨੂੰ ਐਸਾ ਕਰਮ ਕਰਨ ਤੋਂ ਬਾਰ ਬਾਰ ਉਹਨਾਂ ਤੋਂ ਵਰਜਦੇ ਰਹੇ। ਉਹਨਾਂ ਸਿੱਖਾਂ ਨੇ ਗੁਰੂ ਸਾਹਿਬ ਦੇ ਸਨਮੁਖ ਆਪਣਾ ਸ਼ੰਕਾ ਰੱਖ ਦਿੱਤਾ ਕਿ ਪਾਤਸ਼ਾਹ ਸਾਡੇ ਮਨ ਦੇ ਵਿੱਚ ਵਿਚਾਰ ਆਇਆ, ਸਾਡਾ ਸ਼ੰਕਾ ਹੈ। ਉਹਨਾਂ ਨੇ ਆਪਣਾ ਸ਼ੰਕਾ ਰੱਖ ਕੇ ਕਿ ਮੁਸਲਮਾਨ ਤਾਂ ਹਿੰਦੂਆਂ ਦੀਆਂ ਇਸਤਰੀਆਂ ਨੂੰ ਐਸਾ ਭੈੜਾ ਸਲੂਕ ਕਰਦੇ ਹਨ ਕਿ ਸਿੱਖ ਧਰਮ ਦੇ ਅਸੂਲ ਉਹਨਾਂ ਪਾਸੋਂ ਬਦਲਾ ਲੈਣ ਵਾਸਤੇ ਕਿਉਂ ਸਾਨੂੰ ਰੋਕਦੇ ਹਨ। ਗੁਰੂ ਸਾਹਿਬ ਜੀ ਨੇ ਉਹਨਾਂ ਸਿੱਖਾਂ ਦੀ ਗੱਲ ਸੁਣ ਕੇ ਆਖਿਆ, ਭਲਿਆ ਅਸੀਂ ਖਾਲਸਾ ਪੰਥ ਨੂੰ ਮਨੁੱਖਤਾ ਦੇ ਸਿਖਰ ਤੇ ਪਹੁੰਚਾਉਣਾ ਹੈ। ਖਾਲਸਾ ਪੰਥ ਕੋਈ ਭੇਡਾਂ ਬੱਕਰੀਆਂ ਦਾ ਇਕੱਠ ਨਹੀਂ ਹੈ, ਅਸੀਂ ਤੁਹਾਨੂੰ ਮਨੁੱਖਤਾ ਦੇ ਸਿਖਰ ਤੇ ਲੈ ਕੇ ਜਾਣਾ। ਔਰ ਮਨੁੱਖਤਾ ਦੇ ਸਿਖਰ ਤੇ ਲਿਜਾਣ ਲਈ ਇਹਨਾਂ ਨੂੰ ਕਿਸੇ ਵੀ ਇਹੋ ਜਿਹੀ ਡੂੰਘੀ ਖੱਡ ਵਿੱਚੋਂ ਡਿੱਗਣ ਤੋਂ ਹਮੇਸ਼ਾ ਬਚਾਉਣਾ ਹੈ, ਨਾ ਹੀ ਕਿਸੇ ਨੂੰ ਇਸ ਡੂੰਘੀ ਖੱਡ ਵਿੱਚ ਅਸੀਂ ਸੁੱਟਣਾ ਚਾਹੁੰਦੇ ਹਾਂ। ਇਸਤਰੀ ਭਾਵੇਂ ਕਹਿੰਦੇ ਦੁਸ਼ਮਣ ਦੀ ਕਿਉਂ ਨਾ ਹੋਵੇ, ਵੈਰੀ ਦੀ ਕਿਉਂ ਨਾ ਹੋਵੇ, ਸਿੱਖ ਨੇ ਉਸਨੂੰ ਆਪਣੀ ਮਾਤਾ, ਭੈਣ ਜਾਂ ਧੀ ਸਮਝ ਕੇ ਸਤਿਕਾਰ ਦੇਣਾ ਜ਼ਰੂਰੀ ਹੈ। ਕਵੀ ਸੰਤੋਖ ਸਿੰਘ ਜੀ ਨੇ ਸਾਰੀ ਵਾਰਤਾ ਨੂੰ ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ। ਹੁਣ ਸਿੰਘਨ ਬੁੰਝੇ ਗੁਣ ਖਾਨੀ, ਸਗਲ ਤੁਰਗ ਘੁੱਗ ਗਏ ਹਿੰਦਵਾਨੀ, ਸਿੱਖ ਬਦਲਾ ਲੇ ਭਲਾ ਜਨਾਵੇ, ਗੁਰ ਸ਼ਾਸਤਰ ਕਿਉਂ ਵਰਜ ਹਟਾਵੇ। ਉਹਨਾਂ ਨੇ ਜਵਾਬ ਵੀ ਅੱਗੇ ਲਿਖਿਆ, ਸੁਣ ਸਤਿਗੁਰ ਬੋਲੇ ਤਿਸ ਵੀਰੇ, ਹਮਲੇ ਜਾਣੋ ਪੰਥ ਉਚੇਰੇ, ਨਾਹੇ ਅਧੋਗਤ ਵਿਖੇ ਪਹੁੰਚਾਵੇ, ਤਾਂ ਤੇ ਕਲਮਲ ਕਰਨ ਹਟਾਵੇ। ਤੇ ਜੇ ਅਸੀਂ ਰਹਿਤ ਰਾਮਿਆਂ ਨੂੰ ਦੇਖਦੇ ਹਾਂ, ਰਹਿਤ ਰਾਮਾ ਭਾਈ ਦੇਸਾ ਸਿੰਘ ਜੀ ਦਾ ਪੜ੍ਹਦੇ ਹਾਂ, ਉੱਚ ਵਿੱਚ ਜ਼ਿਕਰ ਹੁੰਦਾ, ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਵਿਖਾਣੇ, ਆਪਣੀ ਇਸਤਰੀਓ ਸੇ ਰਤ ਹੋਈ, ਰਹਿਤ ਵਾਂਗ ਗੁਰਕਾ ਸਿੱਖ ਸੋਈ। ਤੇ ਜੇ ਅਸੀਂ ਰਹਿਤ ਰਾਮਾ ਭਾਈ ਨੰਦ ਲਾਲ ਸਿੰਘ ਜੀ ਦਾ ਪੜ੍ਹਦੇ ਹਾਂ, ਮਾਏ ਭੈਣ ਜੋ ਆਵੇ ਸੰਗਤ, ਦ੍ਰਿਸ਼ਟ ਬੁਰੀ ਦੇਖੇ ਤਿਸ ਪੰਗਤ, ਸਿੱਖ ਹੋਏ ਜੋ ਕਰੇ ਕ੍ਰੋਧ, ਕੰਨਿਆ ਮੂਲ ਨਾ ਦੇਵੇ ਸੋਧ, ਧੀ ਭੈਣ ਕਾ ਪੈਸਾ ਖਾਏ, ਗੋਬਿੰਦ ਸਿੰਘ ਧੱਕੇ ਜਮ ਲਾਏ, ਪਰ ਇਸਤਰੀ ਸਿਓ ਨੇ ਲਗਾਵੇ, ਗੋਬਿੰਦ ਸਿੰਘ ਵੈਗ ਸਿੱਖ ਨਾ ਭਾਵੇ, ਖਾਲਸਾ ਸੋ ਪ੍ਰਦਿਸ਼ਟ ਤਿਆਗੇ, ਖਾਲਸਾ ਸੋਏ ਨਾਮ ਰਤ ਲਾਗੇ। ਤੇ ਤਨਖਾਹਨਾਮਾ ਭਾਈ ਨੰਦ ਲਾਲ ਸਿੰਘ ਜੀ ਦਾ ਹੈ। ਕਾਜ਼ੀ ਨੂਰ ਮੁਹੰਮਦ ਇੱਕ ਅਖਬਾਰ ਵੀ ਸ਼ਹਿਰ ਕੱਟੜ ਤੇ ਸ਼ਰਈ ਮੁਸਲਮਾਨ ਹੈ, ਉਹਨੇ ਸਿੱਖਾਂ ਦਾ ਇਤਿਹਾਸ ਲਿਖਿਆ, ਅਭਾਰਤਨਾਮੇ ਉਹਨੇ ਲਿਖੇ। ਉਹਨਾਂ ਦੇ ਵਿੱਚ ਇੱਕ ਬੜੀ ਕਮਾਲ ਦੀ ਗੱਲ ਲਿਖਦੇ ਹੈ, ਉਹਨੇ ਸਿੱਖਾਂ ਦਾ ਕਿਰਦਾਰ ਦੇਖਿਆ, ਇੱਕ ਜਨੂਨੀ ਮੁਸਲਮਾਨ ਹੋਣ ਕਰਕੇ ਉਹ ਸਿੱਖਾਂ ਨੂੰ ਸੱਗ ਲਫ਼ਜ਼ ਦੇ ਨਾਲ ਹੀ
अपनी सारी रचना विच लिखत विच लिखता रहा। संगत दा अर्थ है कुत्ता, परंतु सिखां दे जदों अचरण तो इन्ना प्रभावित होया कि सिखां नूं संग लिखण दे बावजूद भी उसने गल लिखण ते मजबूर होना पिया कि यह सिख पराई इसत्री नूं भैड़ी निगाह नाल नहीं गई। इसत्री भावें छोटी होवे जां वड्डी होवे जां बराबर दी होवे, ये उन्हें अपने बुढ़ी कह के ही बुलाते हैं। ताजी नूर मुहम्मद लिखता है, ये रण विचों भजे जाते का राह नहीं रुक, एक रण विचों भजे जाते रस्ता नहीं रुक। अखीर ते जाके उन्हें लिखा, इन्हों सग ना आखो सच पुछो तो शेर हैं, जो रण विच खंडा चलता है तो शेरां दी बहादुरी नाल लड़ते हैं। ये गाथा मान जरनैल भाई हरी सिंह नलवे के नाल, सरदार हरी सिंह नलवे संबंधित आउंदी है सिख इतिहास। हरी सिंह नलवे की बहादुरी का सिक्का केवल भारत तक नहीं सी, काबल कंधार तक सी। जदों भी याद किया चुप छ बचा हरिया, उदे क्या जाता सी हरी सिंह नलवा आ गया चुप कर जा। इन्हां दा हरी सिंह नलवे दे प्रभाव सी उस जमरोद दे किले तख्त काबल कंधार दीआं कंधां तक। कहिंदे ने इतिहासिक गल लिखता है हरी सिंह नलवे दी जीवन कहानी दे विच, एक विरोधी औरत जवान 24-25 साल दी जां 23-24 साल दी उम्र लिखी है इतिहास ने, वो आई ते हरी सिंह नलवे आके दे पास कहन लगी कि मैं सुनिया है कि सिख किसे दे गल नूं मोड़दे नहीं, अपने खाली हथों नहीं किसे नूं भेज, लोड़वंद दी मदद करदे हन। हाँ कहिंदे तो ठीक सुनिया, ते कहिंदी मैं अज तेरे कोल इक लोड़वंद बन के आई हाँ, तेरे कोल कुछ मंगण आई हाँ, ते मैनूं पूरी उम्मीद है कि तू मैनूं जो मैं मंगागी वो जरूर दवेगा। हरी सिंह नलवे ने कहा ठीक है, सिख का काम है भी जरूर दिंदा है। उन्हें कहा भी मैनू तेरे वर्गा सरदार चाहिए है। उन्हें कहा तू मैनू अपना ही पुत्र मान ला, मैं ही तेरा पुत्र बन जाता। एक नौजवान औरत वो कहती नहीं, मैनू अपनी कुख विचों तेरा बच्चा चाहिए है। हरी सिंह नलवे ने यही जवाब दिता सी, नहीं ये मेरे गुरु का हुक्म नहीं, ना ही मेरे गुरु ने इजाज दिती है, ना ही यह काम असी कर सकते हैं। मेरे गुरु का हुक्म है अपने तो बराबर दी नू भैन कह के, अपने तो वड्डी नू बुढ़ी कहना, ते अपने तो छोटी नू बच्ची कह के गल करना। हाँ जे तेनू यह खाश है अज तो मैं तेरा पुत्र ते तू मेरी मां, यह रिश्ता तो बन सकता है, पर जो रिश्ता तू मंग रही है वह रिश्ते का इत्थे नहीं बन सकता। इन्ना किरदार उच्चा सी सिखां दा, जिहड़ा किरदार लिखिया गया काजी नूर मुहम्मद ने, जिन्हां दा जिक्र अहमद शाह अब्दाली दे वेले कीता, तो इन्ने उच्चे किरदार दे सिख क्यों मालिक सन? क्योंकि उन्हां नूं गुरु ते भरोसा सी, गुरु की गल हमेशा याद रखते सन। ये सग किस रण विचों भजे जाते राह नहीं रुकते, ना ही किसी रण विचों भजे जाते रुकते हैं। औरत भावे बुढ़ी हुए जवान उसनों बुढ़ी कह के ही बुलाते हैं। इन्हों विचों कोई चोरी यारी नहीं करता, ये चोर यार नूं अपना मित्र ही नहीं बनाते। सच पुछो तो शेर सग नहीं शेर हैं, जब रण विच खंडा चलता है तो शेरां वांगू लड़ते हैं। तो बड़ी सीधी स्पष्ट जी गल है कि सिख धर्म ने जो गल सानू दित्ती वो बड़ी वधिया दित्ती है। हुण जे इत्थों गल बड़ी स्पष्ट हुंदी है कि काम दे जज्बे नूं काबू करन लई उच्चा आचरण बनाउण लई सानू गुरबाणी ते रहत मर्यादा विच पूरा विश्वास करना पवेगा। आम सियाणे दी राय है कि नींद भुख ते काम ਵਧਾਏ ਘਟਾਏ ਜਾ ਸਕਦੇ ਹਨ, ਇੱਕ ਚੰਗਾ ਆਦਮੀ ਇਹਨਾਂ ਨੂੰ ਕਾਬੂ ਵਿੱਚ ਰੱਖ ਸਕਦਾ ਹੈ, ਇੱਕ ਮੂਰਖ ਜਿਹੜਾ ਹੈ ਇਹਨਾਂ ਦੇ ਅਧੀਨ ਹੋ ਕੇ ਆਪਣੀ ਜਿੰਦਗੀ ਜਿਉਂਦਾ ਹੈ।
मनोकामना काबू च रखना जीवन सेहत आचरण इखलाक लिए जरूरी चीज है। विषयी आदमी रूपता से आचरण सब कुछ अपना गवा देता। हम आप देखिए कि काम की वासना कि करना करके वही कारण की था। एक कुसंगत भैड़ी संगत, दूसरा कई बार एकांतवास कले रहना, तीसरा वेले रहना, चौथा कारण नाच गुजरे इश्किए गीत सुनने, भैड़ा साहित पढ़ना, गंदा साहित पढ़ना, गंदिया तस्वीर, गंदी पिक्चर देखनिया, माड़िया पिक्चर देखनिया, तेजी पैदा करने वाली खुराक खानी, बहुत भड़कीले लिबास पाने। तो यह चीजा सारिया काम नू जन्म दिंदिया हैं। हुण दूजा पासा देखिए कि इन्हां दे घटाउंदे जाणां नू काबू करदे साधन किहड़े हैं। वह है वाहिगुरू की बंदगी, गुरबाणी का अभ्यास, कीर्तन, कुसंगत का त्याग, सत्संगत भी जाना, चंगियां पुस्तकां पढ़नियां, कसरत करनी, शराब भीम जां होर जिहड़े नशे आ उहनां दा त्याग करना, रंग तपाशे जिहड़े इस चीज़ नूं बधाउंदे आ उहनां तों गुरेज करना, अपने विचारां नूं उत्तम बनाउण लई चंगी सहत नूं पढ़ना, खुराक अपनी साफ सुथरी रखनी, ते पोशाक अपनी सदा सादी रखनी, भड़कीली बात प्रकाश नहीं पैनी। हर वेले किसी ना किसी काम विच अपने आप नूं रुझे रखना, तद कि मन वेला होके इन्हां गल्लां नूं सोचे ना। जदों इह वेले नूं समां मिलना ने उडारियां मारनियां हन। तो गुरमत जे सारियां गल्लां जिहड़ियां जरूरी दसियां गईआं, तो कामी पुरश का शरीर जिथे कमजोर होंगे उथे बुद्धि भी कमजोर हो जाती है, संतान भी अगो रोगी ते उना विच भी निर्बल जां कमजोरी आती है। विषयी जेड़े लोग ने ये फिर अपने आप नूं पर अधीन ही कर लेंगे। तो एक ऐसा जज्बा है जिस जज्बे नूं काबू रखना बड़ा जरूरी है। तो गुरमत ने जिहड़ी गल समझाई है वह सानू इहो ही दस्या कि एक काम जिथे जज्बा है उत्थे इस नूं सिर्फ कुछ गृहस्थी जीवन विच दी सफलता लई ही इहनूं सीमित रखना पवेगा, नहीं तां इह जज्बा साडी काबू तों बाहर हो जाएगा और फिर साडे सुनहरे जीवन नूं जिहड़ा है वह खराब करके रख देगा। तो इत्थे इस गल नूं सानूं समझण दी लोड़ है कि असीं इस तों बच नहीं सकदे, इहनूं मारिया नहीं जा सकदा। केवल गुरबाणी के उपदेशों मुताबक इस नूं काबू रखना, अपने जीवन नूं सत्संगत विच लैके जाना, फिर अपने आंढ़ियां गुआंढ़ियां की संगत वह रखनी जिहड़ी संगत जिहड़ी है जिहदे विचों सानूं गुरु उपदेश की झलक पवे। पर जिथे बैठ के असी विशेई ते नशियां दीआं गल्लां करदियां हन उत्थे साडे संजमी जीवन दे उत्ते सट जरूर वजेगी। तो सानूं लोड़ है गुरबाणी नूं पढ़ना, विचारना, समझना, इस विषय नूं जो जरूरी भी है पर काबू विच रख के वरतना, यह साडी जिंदगी का निशाना बन जाए। हुईआं भुल्लां चुक्कां दी खिमा जी, प्यार सतफतेह बुलाओ। वाहिगुरू जी का खालसा, वाहिगुरू जी की फतेह।